ਹੈਲੋ ਦੋਸਤੋ, ਕੀ ਤੁਸੀਂ ਪੰਜਾਬ ਦੇ ਸਟੂਡੈਂਟ ਹੋ? ਪਲੱਸ ਟੂ ਪਾਸ ਕਰ ਚੁੱਕੇ ਹੋ? ਤੁਸੀਂ ਚਾਹੁੰਦੇ ਹੋ ਕਿ ਅਸੀਂ ਚੰਗੀ ਯੂਨੀਵਰਸਿਟੀ ਵਿੱਚ ਐਡਮਿਸ਼ਨ ਲਈਏ? ਪੰਜਾਬੀ ਯੂਨੀਵਰਸਿਟੀ ਪਟਿਆਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਰਗੀਆਂ ਹੋਰ ਵਧੀਆ ਯੂਨੀਵਰਸਿਟੀ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹੋ? ਕੀ ਤੁਹਾਡਾ ਵੀ ਸੁਪਨਾ ਹੈ ਕਿ ਅਸੀਂ ਇੱਕ ਬੈਸਟ ਟੀਚਰ ਬਣੀਏ? ਟੀਚਰ ਬਣਨ ਦਾ ਤੁਹਾਡੇ ਅੰਦਰ ਸੁਪਨਾ ਹੈ ਤਾਂ ਉਹ ਸੁਪਨਾ ਪੂਰਾ ਕਰ ਸਕਦੇ ਹੋ। ਪੰਜਾਬ ਦੇ ਵਿੱਚ ਪਹਿਲੀ ਵਾਰ BA BEd ਕੋਰਸ 4 ਸਾਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਬੈਸਟ ਕੋਰਸ ਆ ਤੁਹਾਡੇ ਲਈ ਅਗਰ ਤੁਸੀਂ ਟੀਚਰ ਬਣਨਾ ਚਾਹੁੰਦੇ ਹੋ ਤਾਂ। ਇਹ ਆਨਲਾਈਨ ਤੁਹਾਨੂੰ ਫੁੱਲ ਇਨਫੋਰਮੇਸ਼ਨ ਦੇਣ ਵਾਲੇ ਹਾਂ। 4 ਸਾਲ ਦੇ ਵਿੱਚ ਤੁਸੀਂ ਜਿਹੜਾ ਕੋਰਸ ਆ ਉਹਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ। ਐਡਮਿਸ਼ਨ ਫਾਰਮ ਓਪਨ ਹੋ ਗਏ, ਜਲਦੀ ਤੋਂ ਜਲਦੀ ਜਾ ਕੇ ਅਪਲਾਈ ਕਰ ਦਿਓ। ਚਾਹੇ ਤੁਸੀਂ ਪੰਜਾਬੀ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਜਾਂ ਪੰਜਾਬ ਯੂਨੀਵਰਸਿਟੀ ਪਟਿਆਲਾ ਵਰਗੀਆਂ ਯੂਨੀਵਰਸਿਟੀਆਂ ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਇਸ ਦੇ ਬਾਰੇ ਥੋੜ੍ਹੀ ਜਿਹੀ ਇਨਫੋਰਮੇਸ਼ਨ ਦੱਸਦਾ। ਇਹਦੀ ਲਾਸਟ ਡੇਟ ਆ 30 ਅਪ੍ਰੈਲ ਤੱਕ। ਤੁਸੀਂ 30 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਜਿਹੜੇ ਇਹਦੇ ਐਪਲੀਕੇਸ਼ਨ ਨੂੰ ਫਾਰਮ ਅਪਲਾਈ ਕਰ ਸਕਦੇ ਹੋ। 12 ਜੂਨ ਇਸਦੀ ਐਗਜ਼ਾਮ ਦੀ ਡੇਟ ਆ ਜੀ। ਤੁਸੀਂ ਐਗਜ਼ਾਮ ਦੀ ਪ੍ਰਪਰੇਸ਼ਨ ਕਰੋਗੇ ਤਾਂ ਹੁਣ ਤੁਸੀਂ ਸੋਚਦੇ ਹੋ ਅਸੀਂ ਐਗਜ਼ਾਮ ਦੀ ਪ੍ਰਪਰੇਸ਼ਨ ਕਰੇਂਗੇ, ਅਸਲ ਵਿੱਚ ਐਗਜ਼ਾਮ ਕੀ ਆ? ਪੰਜਾਬ ਦੇ ਵਿੱਚ BA BEd ਕੋਰਸ ਲਈ NSET ਐਗਜ਼ਾਮ ਹੋਣ ਜਾ ਰਿਹਾ ਹੈ ਤਾਂ NSET ਐਗਜ਼ਾਮ ਦੀ ਤੁਹਾਨੂੰ ਤਿਆਰੀ ਕਰਨੀ ਪਵੇਗੀ। ਉਸਦੀ ਤਿਆਰੀ ਤੁਸੀਂ ਕਿਵੇਂ ਕਰ ਸਕਦੇ ਹੋ? ਸੋਚਦੇ ਹੋ ਕਿ ਹਾਊ ਟੂ ਕਲੀਅਰ, ਕਿ ਕਰੈਕ ਆਪਾਂ ਐਗਜ਼ਾਮ ਨੂੰ ਕਿੱਦਾਂ ਕਰੈਕ ਕਰ ਸਕਦੇ, ਉਹਨੂੰ ਕਲੀਅਰ ਕਰ ਸਕਦੇ ਹਾਂ, ਕੁਆਲੀਫਾਈ ਕਰ ਸਕਦੇ ਹਾਂ ਉਸ ਐਂਟਰੈਂਸ ਟੈਸਟ ਨੂੰ, ਤੇ ਇਹਦੇ ਵਾਸਤੇ ਅਸੀਂ ਆਨਲਾਈਨ ਬੈਚ ਦੇ ਰਹੇ ਹਾਂ ਜੀ। ਤੁਹਾਡੀ ਆਨਲਾਈਨ ਤਿਆਰੀ ਕਰਵਾ ਰਹੇ ਹਾਂ। ਘਰ ਬੈਠ ਕੇ ਤੁਹਾਨੂੰ ਕਿਤੇ ਜਾਣ ਦੀ ਕੋਈ ਲੋੜ ਨਹੀਂ ਹੈ। ਤੁਸੀਂ ਘਰ ਬੈਠੋ, ਆਪਣਾ ਮੋਬਾਈਲ ਫੋਨ ਚੱਕੋ, ਜਦੋਂ ਵੀ ਤੁਸੀਂ ਫ੍ਰੀ ਹੁੰਦੇ ਹੋ ਆਨਲਾਈਨ ਕਲਾਸ ਲਗਾਓ ਤੇ ਆਪਣੀ ਤਿਆਰੀ ਸ਼ੁਰੂ ਕਰ ਦਿਓ। ਤਾਂ ਇਸਦੀ ਜਿਹੜੀ ਫੁੱਲ ਇਨਫੋਰਮੇਸ਼ਨ ਦੱਸ ਦਿੰਦਾ ਜੀ, ਅਸੀਂ BA BEd ਕੋਰਸ ਲਈ 4 ਸਾਲਾ ਕੋਰਸ ਲਈ ਆਨਲਾਈਨ ਬੈਚ ਸ਼ੁਰੂ ਕਰ ਰਹੇ ਹਾਂ ਜੀ। ਐਂਟਰੈਂਸ ਟੈਸਟ ਹੋਵੇਗਾ 2024 ਸੈਸ਼ਨ ਦੇ ਲਈ, ਹੈ ਨਾ, ਤੇ ਉਸਦੇ ਵਾਸਤੇ ਐਗਜ਼ਾਮ ਪ੍ਰਪਰੇਸ਼ਨ ਕਰਵਾ ਰਹੇ ਹਾਂ। ਆਨਲਾਈਨ ਤੁਹਾਡੀਆਂ ਕਲਾਸਾਂ ਹੋਣਗੀਆਂ, ਤੁਹਾਨੂੰ ਰਿਕਾਰਡਰ ਵੀ ਮਿਲਣਗੀਆਂ, ਇਹਦੇ ਵਿੱਚ ਰਿਕਾਰਡਰ ਕਲਾਸਾਂ ਵੀ ਮਿਲਣਗੀਆਂ, ਪਲੱਸ ਲਾਈਵ ਕਲਾਸ ਵੀ ਮਿਲੇਗੀ। ਫੁੱਲ ਸਿਲੇਬਸ ਕਵਰ ਕੀਤਾ ਜਾਏਗਾ, ਆਪਾਂ ਪਹਿਲਾਂ ਥੀਰੀ ਕਵਰ ਕਰਾਂਗੇ, ਪਲੱਸ MCQ ਕਵਰ ਕਰਾਂਗੇ, ਤੇ ਜਿੱਦਾਂ ਜਿੱਦਾਂ ਆਪਣੇ ਟੌਪਿਕ ਖਤਮ ਹੁੰਦੇ ਜਾਣਗੇ। ਇਹ ਜਿਹੜਾ ਸਿਲੇਬਸ ਆ ਇੰਗਲਿਸ਼ ਤੇ ਪੰਜਾਬੀ, ਬਹੁਤ ਸਾਰੇ ਸਟੂਡੈਂਟ CBSE ਬੋਰਡ ਤੋਂ ਹੋਣਗੇ, ਉਹ ਇੰਗਲਿਸ਼ ਮੀਡੀਅਮ 'ਚ ਕਰ ਸਕਦੇ ਆ, ਬਹੁਤ ਸਾਰੇ ਸਟੂਡੈਂਟ ਪੰਜਾਬ ਬੋਰਡ ਤੋਂ ਹੋਣਗੇ, ਉਹ ਪੰਜਾਬੀ ਮੀਡੀਅਮ ਦੇ ਵਿੱਚ ਆਪਣਾ ਸਿਲੇਬਸ ਕਵਰ ਕਰ ਸਕਦੇ ਆ। ਜੋ ਵੀ ਅਸੀਂ ਕਲਾਸਰੂਮ ਦੇ ਵਿੱਚ ਪੜ੍ਹਾਵਾਂਗੇ ਉਹ ਤੁਹਾਨੂੰ ਸਟੱਡੀ ਮਟੀਰੀਅਲ ਪ੍ਰੋਵਾਈਡ ਕਰਾਵਾਂਗੇ, ਜੋ ਵੀ ਅਸੀਂ PDF ਜਾਂ PPT ਦੇ ਥਰੂ ਪੜ੍ਹਾਵਾਂਗੇ ਉਹ ਤੁਹਾਨੂੰ ਪ੍ਰੋਵਾਈਡ ਕੀਤਾ ਜਾਏਗਾ। ਤੇ ਅੱਜ ਹੀ ਜਾ ਕੇ ਰਜਿਸਟਰ ਕਰੋ, ਇਹ ਸਾਡਾ ਨੰਬਰ ਹੈ, ਨੰਬਰ ਤੇ ਜਾ ਕੇ ਇਨਕੁਆਇਰੀ ਸ਼ੇਅਰ ਕਰ ਸਕਦੇ ਹੋ ਤੇ ਆਪਣਾ ਅੱਜ ਹੀ ਜੁਆਇਨ ਕਰ ਸਕਦੇ ਹੋ। ਅਸੀਂ ਮਿਨੀਮਮ ਫੀਸ ਰੱਖੀ ਹੈ ਜੀ, 2500 ਰੁਪਇਆ ਫੀਸ ਰੱਖੀ ਹੈ ਇਸ ਕੋਰਸ ਦੀ, ਮਿਨੀਮਮ ਫੀਸ ਆ। ਤੁਸੀਂ ਤਿਆਰੀ ਕਰੋ, ਬੈਸਟ ਕੋਰਸ ਆ। ਕਿਉਂ ਬਈ ਤੁਸੀਂ ਤਿਆਰੀ ਕਿਉਂ ਕਰੋਗੇ? ਸਭ ਤੋਂ ਵੱਡਾ ਸਵਾਲ ਆ ਤੁਹਾਡੇ ਲਈ ਵੀ ਤੁਸੀਂ ਇਸ ਐਗਜ਼ਾਮ ਦੀ ਤਿਆਰੀ ਕਿਉਂ ਕਰੋਗੇ, ਕਿਉਂਕਿ BA BEd ਕੋਰਸ ਪੰਜਾਬ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਉਹਦੇ ਵਿੱਚ ਓਨਲੀ 200 ਸੀਟਾਂ ਹੀ ਨੇ, ਇਸ ਤੋਂ ਜ਼ਿਆਦਾ ਸੀਟਾਂ ਨਹੀਂ ਹੈਗੀਆਂ, ਤੇ ਬੱਚੇ ਬਹੁਤ ਨੇ ਫਾਰਮ ਭਰਨ ਵਾਲੇ, ਤਾਂ ਅਪਲਾਈ ਕਰਨ ਵਾਲੇ ਬਹੁਤ ਹੋਣਗੇ। ਉੱਧਰ ਹੀ ਗੱਲ ਕਰੀਏ BSc BEd ਕੋਰਸ ਦੀ, ਤਾਂ ਉਹਦੇ ਵਿੱਚ ਵੀ ਤੁਸੀਂ 200 ਸੀਟਾਂ ਦੇਖਣ ਨੂੰ ਮਿਲਣਗੀਆਂ, ਤੇ 200 ਸੀਟਾਂ ਵਾਸਤੇ ਤੁਹਾਨੂੰ ਜੰਗ ਲੜਨੀ ਪੈਣੀ ਆ। ਸੋ ਤੁਸੀਂ ਐਗਜ਼ਾਮ ਦੀ ਪ੍ਰਪਰੇਸ਼ਨ ਕਰੋ ਪੰਜਾਬ ਦੇ ਵਿੱਚ। ਉਸ ਤੋਂ ਬਾਅਦ ਜਿਹੜੇ ਸਟੂਡੈਂਟ BCOM BEd ਕਰਨਾ ਚਾਹੁੰਦੇ ਆ, 50 ਸੀਟਾਂ ਨੇ ਉਹਨਾਂ ਵਾਸਤੇ ਵੀ, ਤਾਂ ਉਹ ਵੀ ਪੰਜਾਬ ਦੇ ਵਿੱਚ ਐਡਮਿਸ਼ਨ ਲੈ ਸਕਦੇ ਆ। ਤਾਂ ਗੱਲ ਕਰੀਏ ਕਿੱਥੇ ਕਿਹੜੀ ਯੂਨੀਵਰਸਿਟੀ ਵਿੱਚ ਕਿੰਨੀਆਂ ਸੀਟਾਂ ਨੇ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ ਜੀ। BA BEd ਕਰਵਾਈ ਜਾਏਗੀ, BSc BEd BCOM BEd, ਤਾਂ 50-50 ਸੀਟਾਂ ਨੇ ਸਾਰੇ 'ਚ, ਤੇ ਐਂਟਰੈਂਸ ਟੈਸਟ ਹੋਏਗਾ ਜਿਹਦੀ ਅਸੀਂ ਤਿਆਰੀ ਕਰਵਾ ਰਹੇ ਹਾਂ, ਤੁਹਾਨੂੰ ਇਨਫੋਰਮੇਸ਼ਨ ਦੇ ਦਿੱਤੀ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਓਨਲੀ BA BEd ਕੋਰਸ ਆ, 50 ਸੀਟਾਂ ਨੇ, ਤੇ ਇਹਦੇ ਵਾਸਤੇ ਐਂਟਰੈਂਸ ਟੈਸਟ ਹੋਏਗਾ ਜੀ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਤਿਆਰੀ ਕਰਵਾ ਰਹੇ ਹਾਂ, ਇਹਦੇ ਵਿੱਚ BA BEd ਕੋਰਸ ਕਰਵਾਇਆ ਜਾ ਰਿਹਾ, ਪਹਿਲੀ ਵਾਰ ਹੋਣ ਜਾ ਰਿਹਾ, ਐਂਟਰੈਂਸ ਟੈਸਟ ਹੋਏਗਾ, ਤਿਆਰੀ ਕਰਵਾ ਰਹੇ ਹਾਂ। IIT ਰੋਪੜ ਦੇ ਵਿੱਚ BSc BEd ਕਰਵਾਇਆ ਜਾ ਰਿਹਾ, 50 ਸੀਟਾਂ ਨੇ,
ਐਂਟਰੈਂਸ ਟੈਸਟ ਹੋਏਗਾ ਜੀ, ਤਿਆਰੀ ਕਰਨੀ ਪਵੇਗੀ ਸੈਂਟਰਲ ਯੂਨੀਵਰਸਿਟੀ ਬਠਿੰਡਾ ਦੇ ਵਿੱਚ ਬੀਏ ਬੀਐਡ ਤੇ ਬੀਐਸਸੀ ਬੀਐਡ 50-50 ਸੀਟਾਂ ਨੇ, ਦੋਨਾਂ ਵਿੱਚ ਐਂਟਰੈਂਸ ਟੈਸਟ ਹੋਏਗਾ, ਤਿਆਰੀ ਕਰਵਾਈ ਜਾਏਗੀ। ਐਨਆਈਟੀ ਲਿਧਰਾ ਅੰਮ੍ਰਿਤਸਰ ਦੇ ਵਿੱਚ ਬੀਐਸਸੀ ਬੀਐਡ ਕਰਵਾਈ ਜਾਏਗੀ, 50 ਸੀਟਾਂ ਨੇ ਜੀ, ਐਂਟਰੈਂਸ ਟੈਸਟ ਹੋਗਾ ਜਿਹਦੀ ਅਸੀਂ ਤਿਆਰੀ ਕਰਵਾਵਾਂਗੇ, ਫੁੱਲ ਸਿਲੇਬਸ ਕਵਰ ਕਰਵਾਵਾਂਗੇ, ਤੁਸੀਂ ਜਾ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਜੋ ਵੀ ਤੁਹਾਡੀ ਇਨਕੁਆਇਰੀ ਆ, ਅਸੀਂ ਇਸਦੀ ਜਿਹੜੀ ਕਲਾਸਾਂ ਸ਼ੁਰੂ ਕਰ ਦਿੱਤੀਆਂ, ਤੁਸੀਂ ਜੁਆਇਨ ਕਰ ਸਕਦੇ ਹੋ। ਜੁਆਇਨ ਕਰਨ ਦੇ ਲਈ ਇਹ ਸਾਡਾ ਨੰਬਰ ਹੈ, ਨੰਬਰ ਤੇ ਸਾਡੇ ਨਾਲ ਇਨਕੁਆਇਰੀ ਸ਼ੇਅਰ ਕਰ ਸਕਦੇ ਹੋ ਜੋ ਵੀ ਤੁਹਾਡੀ ਹੈ, ਤੇ ਆਪਣੀ ਆਨਲਾਈਨ ਬੈਚ ਜਿਹੜਾ ਲੈ ਸਕਦੇ ਹੋ। ਆਨਲਾਈਨ ਬੈਚ ਲਈ ਇਸ ਨੰਬਰ ਤੇ ਜਾ ਕੇ ਸੰਪਰਕ ਕਰ ਸਕਦੇ ਹੋ। ਤੁਹਾਡੇ ਲਈ ਬੈਸਟ ਕੋਰਸ ਆ, ਅਸੀਂ 100% ਗਰੰਟੀ ਲੈ ਰਹੇ ਹਾਂ ਤੁਹਾਡੀ ਐਡਮਿਸ਼ਨ ਦੀ, ਵੀ ਅਸੀਂ ਐਡਮਿਸ਼ਨ ਕਰਵਾਵਾਂਗੇ। ਬੱਚੇ ਬਹੁਤ ਨੇ ਪੰਜਾਬ ਦੇ ਵਿੱਚ, ਬੱਚੇ ਬਹੁਤ ਨੇ ਪੰਜਾਬ ਦੇ ਵਿੱਚ ਐਡਮਿਸ਼ਨ ਲੈਣ ਲਈ, ਤਾਂ ਸੋ ਲਾਈਨਾਂ ਬਹੁਤ ਲੰਮੀਆਂ ਨੇ, ਤੁਹਾਡੇ ਸੁਪਨੇ ਬਹੁਤ ਵੱਡੇ ਨੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਅੱਜ ਹੀ ਤੁਸੀਂ ਸਾਡੇ ਨਾਲ ਜੁੜੋ ਤੇ ਆਪਣੀ ਤਿਆਰੀ ਸ਼ੁਰੂ ਕਰ ਦਿਓ। ਜ਼ਿਆਦਾ ਸਮਾਂ ਵੇਸਟ ਨਾ ਕਰਿਓ, ਕਿਉਂਕਿ 12 ਜੂਨ ਨੂੰ ਐਗਜ਼ਾਮ ਆ, ਤਾਂ ਸਮਾਂ ਬਹੁਤ ਘੱਟ ਆ, ਸਿਲੇਬਸ ਬਹੁਤ ਜ਼ਿਆਦਾ ਆ ਹੋਏਗਾ। ਐਂਟਰੈਂਸ ਟੈਸਟ ਦੇ ਵਿੱਚ 7 ਜਿਹੜੇ ਤੁਹਾਡੇ ਕੋਲ ਸਬਜੈਕਟ ਹੋਣਗੇ, ਤੇ ਉਹਦੀ ਅੱਜ ਹੀ ਤੁਸੀਂ ਤਿਆਰੀ ਸ਼ੁਰੂ ਕਰ ਦਿਓ। ਮੈਨੂੰ ਉਮੀਦ ਆ ਕਿ ਵੀਡੀਓ ਵਧੀਆ ਲੱਗੇਗੀ, ਤੇ ਨਾਲ ਨਾਲ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਤੋਂ ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਅੱਜ ਫਿਰ ਆਪਾਂ ਅਗਲੀ ਕਲਾਸ ਲਗਾਵਾਂਗੇ ਆਪਣੇ ਬੈਚ ਦੇ ਵਿੱਚ। ਥੈਂਕ ਯੂ ਸੋ ਮਚ।